Assalamu alaikum दोस्तों उम्मीद है तुम सारे ठीक होवे दोस्तों मेरा नाम मिस्टर वसीम शिदाद आज ਦੀ ਵੀਡੀਓ ਦੇ ਵਿੱਚ ਦੋਸਤੋ ਮੈਂ ਤੁਹਾਨੂੰ ਦੱਸਾਂਗਾ ਆਪਣਾ ਅੱਜ ਦਾ ਕੰਮ ਜਿਹੜਾ ਨਾ ਅੱਜ ਕੀਤਾ ਸਭ ਤੋਂ ਪਹਿਲਾਂ ਦੋਸਤੋ ਕੱਲ ਮੈਂ ਟੈਲ ਦਾ ਟੱਕ ਤੇ ਗੋਲਾ ਲਾਇਆ ਹੀ ਫੇਰ ਤੇ ਟੈਲ ਦਾ ਟੱਕ ਮੰਤੀ ਦੇ ਉੱਤੇ ਉਸ ਤੋਂ ਬਾਅਦ ਦੋਸਤੋ ਅੱਜ ਆ ਕੇ ਮੈਂ ਇਹਦੇ ਉੱਤੇ ਚੇਅਰ ਤੇ ਲਾਏ ਨੇ ਉਹਨਾਂ ਚੇਅਰ ਦੇ ਅੰਦਰ ਵਿੱਚ ਦੋਸਤੋ ਬਾਹਰਲੀ ਸਾਈਡ ਤੇ ਪਿਲਰ ਬਣਾਏ ਨੇ ਵਿੱਚ ਚਰੀਏ ਦੋ ਪਿਲਰ ਆ ਸਾਈਡ ਤੇ ਨੇ ਦੋ ਪਿਲਰ ਪਰਲੀ ਸਾਈਡ ਤੇ ਨੇ ਉਸ ਤੋਂ ਬਾਅਦ ਇਹ ਸਾਈਡ ਤੇ ਤਿੰਨ ਪਿਲਰ ਨੇ ਆ ਤਿੰਨ ਪਿਲਰ ਨੇ ਆਸ ਪਾਸੇ ਦੋ ਚਰੀਆਂ ਨੇ ਤਿੰਨ ਆਸ ਪਾਸੇ ਨੇ ਤਿੰਨ ਉਸ ਪਾਸੇ ਨੇ ਟੋਟਲ 6 ਪਿਲਰ ਨੇ ਜਿਹੜੀ ਵੱਡੀ ਦੀਵਾਰ ਆ ਉਹਦੇ ਵਿੱਚ 6 ਪਿਲਰ ਨੇ ਤੇ 4 ਚਰੀਆਂ ਨੇ ਜਿਹੜੀ ਛੋਟੀ ਸਾਈਡ ਆ ਉਹਦੇ ਵਿੱਚ ਦੋ ਪਿਲਰ ਆ ਸਾਈਡ ਤੇ ਨੇ ਦੋ ਪਿਲਰ ਪਰਲੀ ਸਾਈਡ ਤੇ ਯਾਨੀ ਕਿ 4 ਪਿਲਰ ਨੇ ਤੇ ਦੋ ਚਰੀਆਂ ਨੇ ਉਹਨਾਂ ਵਿੱਚ ਉਸ ਤੋਂ ਬਾਅਦ ਦੋਸਤੋ ਇਹ ਪਾਲੇ ਨੇ ਮੇਰੇ ਜਿਹੜੇ ਮੈਂ ਥੱਲੇ ਡਬਲ ਬਣਾਏ ਦੇ ਨੇ ਪੰਜ ਉਹਨਾਂ ਦੇ ਉੱਤੇ ਇੱਕ ਰੱਦਾ ਲਾਇਆ ਹੋਰ ਰੱਦਾ ਤੋਂ ਸਵੇਸ ਵਸਤੇ ਲਾਇਆ ਕਿ ਜਿਹੜਾ ਥੱਲੇ ਸਾਡਾ ਬਣਿਆ ਹੁੰਦਾ ਉਹ 9 ਇੰਚ ਤੇ ਲੱਗੀ ਦੀ 9 ਇੰਚ ਪਿਲਰ ਨਜ਼ਰ ਆਉਂਦਾ 9 ਚੱਲਦਾ ਇਸ ਵਾਸਤੇ ਹੀ ਉੱਤੇ ਵੀ ਉਹ 9 ਚੱਲਦਾ ਹੀ ਕਰਾਂਗੇ ਇਨਸ਼ਾਅੱਲਾ ਜਦੋਂ ਪਲਸਟਰ ਕਰਾਂਗੇ ਸੋਹਣਾ ਲੱਗੇਗਾ ਬਰਾਬਰ ਦਾ ਹੋਏਗਾ ਇਸ ਵਾਸਤੇ ਮੈਂ ਦੇ ਉੱਤੇ ਲਾ ਦਿੱਤੀ ਹੈ ਉਸ ਤੋਂ ਬਾਅਦ ਦੋਸਤੋ ਹੁਣ ਜਿਹੜਾ ਮੇਰਾ ਕੰਮ ਹੈ ਤੁਹਾਨੂੰ ਮੈਂ ਥੱਲੇ ਆ ਕੇ ਦਿਖਾ ਰਿਹਾ ਦੋਸਤੋ ਬਣਦੀ ਹੈ ਦੋ ਸਾਈਡਾਂ ਜਿਹੜੀਆਂ ਅਸੀਂ ਬਣਾਈਆਂ ਨੇ ਤੀਸਰੀ ਸਾਈਡ ਤੇ ਦੋਸਤੋ ਨਜ਼ਰ ਹੀ ਨਹੀਂ ਆਉਂਦੀ ਨਾ ਗਲੀ ਦੇ ਵਿੱਚੋਂ ਨਜ਼ਰ ਆਉਂਦੀ ਹੈ ਤੇ ਨਾ ਜਿਹੜਾ ਨਾ ਉੱਤੋਂ ਨਜ਼ਰ ਆਉਂਦੀ ਹੈ ਉਹ ਆਏਗੀ ਲੋਕਾਂ ਦੀ ਛੱਤਾਂ ਤੋਂ ਨਜ਼ਰ ਇਸ ਵਾਸਤੇ ਦੋ ਸਾਈਡਾਂ ਮੈਂ ਤੁਹਾਨੂੰ ਦਿਖਾ ਰਿਹਾ ਦੋ ਸਾਈਡਾਂ ਨੇ ਹੁਣ ਦੋਸਤੋ ਇਹਦੇ ਵਿੱਚ ਕੰਮ ਹਜੇ ਹੋਰ ਰਹਿੰਦਾ ਪਿਆ ਸਾਡਾ ਇਹਦੇ ਵਿੱਚ ਦੋਸਤੋ ਸਾਡਾ ਉੱਤੇ ਦੋ ਟੈਲ ਦੇ ਟੱਕ ਨੇ ਲੇਕਿਨ ਦੋਸਤੋ ਅਸੀਂ ਲਾਉਣਾ ਇੱਕ ਟੈਲ ਦਾ ਟੱਕ ਜਿਹੜਾ ਨਾ ਅਸੀਂ ਬਣਾਵਾਂਗੇ ਪਲਸਟਰ ਦੇ ਵਿੱਚ ਉਹਦੇ ਨਾਲ ਦੋਸਤੋ ਟੈਲ ਦੀ ਬਚਤ ਹੋ ਜਾਏਗੀ 3-4 ਹਜ਼ਾਰ ਰੁਪਏ ਦੀ ਬਚਤ ਹੋ ਗਈ ਦੋਸਤੋ ਟੈਲ ਦਾ ਜਿਹੜਾ ਟੱਕ ਦੋ ਟੈਲ ਦੇ ਟੱਕ ਲੱਗਣੇ ਸਨ ਉਹ ਅਸੀਂ ਬਣਾਵਾਂਗੇ ਪਲਸਟਰ ਦੇ ਵਿੱਚ ਇੱਕ ਟੱਕ ਅਸੀਂ ਉੱਤੇ ਲਾ ਦਿਆਂਗੇ ਦੂਸਰਾ ਦਾ ਟੱਕ ਉਹ ਥੱਲੇ ਅਸੀਂ ਪਲਸਟਰ ਦੇ ਵਿੱਚ ਤਿਆਰ ਕਰ ਦਿਆਂਗੇ ਉਸ ਤੋਂ ਬਾਅਦ ਦੋਸਤੋ ਤੁਹਾਨੂੰ ਮੈਂ ਦੱਸਦਾ ਜਾਵਾਂਗੇ ਐਪਰ ਦਾ ਸਾਡਾ 2 ਫੁੱਟ 4 ਇੰਚ ਲੱਗਾ ਇਨਸ਼ਾਅੱਲਾ ਕੱਲ੍ਹ ਜ਼ਿੰਦਗੀ ਰਹੀ ਅੱਲਾ ਪਾਕ ਨੇ ਜ਼ਿੰਦਗੀ ਦਿੱਤੀ ਤੇ ਕੱਲ੍ਹ ਆ ਕੇ ਇਹਦੇ ਉੱਤੇ ਨਾ ਟੈਲ ਦੇ ਟੱਕ ਲਾ ਕੇ ਫਿਰ ਤੁਹਾਨੂੰ ਮੈਂ ਦੱਸਾਂਗਾ ਕਿ ਇਸ ਪਰਦੇ ਦੇ ਵਿੱਚ ਕਿੰਨੀ ਟੈਲ ਦੀ ਇੱਟ ਲੱਗੀ ਹੈ ਕਿੰਨਾ ਗੋਰਾ ਲੱਗਾ ਤੇ ਕਿੰਨੀ ਦੂਸਰੀ ਇੱਟ ਲੱਗੀ ਹੈ ਮੁਕੰਮਲ ਤੁਹਾਨੂੰ ਤਸਵੀਰ ਦੇ ਨਾਲ ਦੱਸਾਂਗਾ ਕਿੰਨਾ ਸੀਮਤ ਲੱਗਾ ਠੀਕ ਹੈ ਦੋਸਤੋ ਇਸ ਤੇ ਕਿੰਨੀ ਮਜ਼ਦੂਰੀ ਆਈ ਆ 2 ਫੁੱਟ ਪਰਦੇ ਦੇ ਉੱਤੇ 2 ਫੁੱਟ 4 ਇੰਚ ਪਰਦਾ ਸਾਡਾ ਦੋਸਤੋ ਅੱਜ ਦਾ ਸਾਡਾ ਕੰਮ ਹੋਇਆ ਬਾਕੀ ਇਨਸ਼ਾਅੱਲਾ ਜ਼ਿੰਦਗੀ ਰਹੀ ਤੇ ਕੱਲ੍ਹ ਕਰਾਂਗੇ ਉਸ ਤੋਂ ਬਾਅਦ ਕਈਆਂ ਦੋਸਤਾਂ ਨੇ ਕਮੈਂਟ ਕੀਤੇ ਦੇ ਨੇ ਇਨਸ਼ਾਅੱਲਾ ਦੋਸਤੋ ਸਾਰੇ ਕਮੈਂਟਾਂ ਦਾ ਮੈਂ ਜਵਾਬ ਦਿਆਂਗਾ ਕਈਆਂ ਦੋਸਤਾਂ ਨੇ ਕਾਫੀ ਸਾਰੇ ਸਵਾਲ ਕੀਤੇ ਦੇ ਨੇ ਪੁੱਛੇ ਦੇ ਨੇ ਇਨਸ਼ਾਅੱਲਾ ਦੋਸਤੋ ਜ਼ਰੂਰ ਜਵਾਬ ਦਾਂਗਾ ਜੁਮੇ ਵਾਲੇ ਦਿਨ ਦੋਸਤੋ ਮੈਨੂੰ ਛੁੱਟੀ ਹੁੰਦੀ ਹੈ ਜੁਮੇ ਵਾਲੇ ਦਿਨ ਮੈਂ ਇਨਸ਼ਾਅੱਲਾ ਕਮੈਂਟਾਂ ਦੇ ਜਵਾਬ ਦੇਣੇ ਹੁੰਦੇ ਨੇ ਸਵਾਲ ਜਿਹੜੇ ਦੋਸਤਾਂ ਨੇ ਪੁੱਛੇ ਹੁੰਦੇ ਨੇ ਉਹਨਾਂ ਦੇ ਜਵਾਬ ਦੇਣੇ ਹੁੰਦੇ ਨੇ ਇਨਸ਼ਾਅੱਲਾ ਦੋਸਤੋ ਜੁਮਾ ਕਰੀਬ ਹੈ ਅੱਲਾ ਦੇ ਹੁਕਮ ਦੇ ਨਾਲ ਜ਼ਿੰਦਗੀ ਰਹੀ ਤੇ ਜ਼ਰੂਰ ਜਵਾਬ ਦਾਂਗਾ ਬਾਕੀ ਤੁਹਾਨੂੰ ਵੀਡੀਓ ਪਸੰਦ ਆਈ ਹੋਏ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ